ਜਗਦਾ ਮੌਤ ਮੇਲਾ ਜੀਵਨ ਸਾਰਾ ਦੁਨੀਆਦਾਰੀ ਛੱਡ ਕੇ ਹੁਣ ਤਾਂ ਦੁਨੀਆਦਾਰੀ ਛੱਡ ਕੇ ਹੁਣ ਤਾਂ ਖੁਸ਼ੀਆਂ ਦੇ ਵਿੱਚ ਝੂਮਕ ਗਾਈਏ ਓ ਮੇਰੇ ਦਾਦਾ ਦੇ ਦਰ ਜੋ ਕੋਈ ਆਉਂਦਾ ਏ ਭਰ ਕੇ ਖੁਸ਼ੀਆਂ ਦੀ ਉਹ ਝੋਲੀਆਂ ਲੈ ਜਾਂਦਾ ਸਿਆਣੇ ਬਹੁਤ ਸਹੀ ਕਹਿ ਕੇ ਗਏ ਨੇ ਜਿਹੋ ਜਿਹਾ ਸੰਗ ਉਹੋ ਜਿਹਾ ਰੰਗ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਸੁਨਾਇਰਾ ਖੁਸ਼ੀਆਂ ਖੇੜੇ ਸਾਡੇ ਵਿਹੜੇ ਵਿੱਚ ਤੁਹਾਡਾ ਹਾਰਦਿਕ ਸਵਾਗਤ ਕਰਦੀ ਹਾਂ। ਜਿੱਦਾਂ ਕਿ ਆਪਾਂ ਚਰਚਾ ਕਰ ਰਹੇ ਹਾਂ ਪੇਰੈਂਟਿੰਗ ਸੀਰੀਜ਼ ਦੇ ਉੱਤੇ, ਅਤੇ ਇੱਕ ਬਹੁਤ ਅਹਿਮ ਸਵਾਲ ਸਾਡੇ ਸਾਰਿਆਂ ਦੇ ਸਾਹਮਣੇ ਆਇਆ ਹੈ ਕਿ ਬੱਚੇ ਅੱਜ ਕੱਲ੍ਹ ਦੇ ਜਿਹੜੇ ਨੇ ਉਹ ਇਮੋਸ਼ਨਲੀ, ਜਿਹੜੇ ਕੁਛ ਬੱਚੇ ਹੁੰਦੇ ਨੇ ਇਮੋਸ਼ਨਲੀ ਉਹ ਡਿਟੈਚਡ ਹੋ ਜਾਂਦੇ ਨੇ ਦੁਨੀਆ ਤੋਂ ਵੀ, ਆਪਣੇ ਮਾਪਿਆਂ ਤੋਂ ਵੀ, ਅਤੇ ਉਹਨਾਂ ਨੂੰ ਸਿਰਫ ਆਪਣੀ ਲਾਈਫ ਅਤੇ ਆਪਣੇ ਫਰੈਂਡ ਸਰਕਲ ਜਾਂ ਆਪਣਾ ਸੋਸ਼ਲ ਮੀਡੀਆ ਜਾਂ ਆਪਣੀ ਪ੍ਰੋਫਾਈਲ ਇਹਦੇ ਵਿੱਚ ਹੀ ਇੰਟਰਸਟ ਹੁੰਦਾ ਹੈ। ਕਿਤੇ ਨਾ ਕਿਤੇ ਇਹ ਚੀਜ਼ ਮਾਪੇ ਦੇ ਰਿਲੇਸ਼ਨਸ ਵਿੱਚ ਬਹੁਤ ਜ਼ਿਆਦਾ ਪ੍ਰੋਬਲਮਸ ਕ੍ਰੀਏਟ ਕਰ ਰਹੇ ਨੇ, ਅਤੇ ਬੱਚੇ ਖੁਦ ਵੀ ਇਹ ਸਮਝ ਨਹੀਂ ਪਾ ਰਹੇ ਨੇ ਕਿ ਉਹ ਇੰਨੇ ਡਿਟੈਚਡ ਕਿਉਂ ਨੇ ਆਪਣੇ ਮਾਪਿਆਂ ਤੋਂ। ਅਤੇ ਇਸ ਬਾਰੇ ਚਰਚਾ ਕਰਨ ਲਈ ਸਾਡੇ ਨਾਲ ਹੈਗੇ ਨੇ ਬੀਕੇ ਸਾਹਿਲ ਭਾਈ ਅਤੇ ਬੀਕੇ ਅਗਨੀਹੋਤਰੀ ਭਾਈ ਜੀ। ਸਤਿ ਸ਼੍ਰੀ ਅਕਾਲ, ਓਮ ਸ਼ਾਂਤੀ। ਤੁਹਾਡਾ ਬਹੁਤ ਬਹੁਤ ਸਵਾਗਤ ਹੈ ਫਿਰ ਤੋਂ। ਅਸੀਂ ਜਿਹੜੀ ਅੱਜ ਗੱਲ ਕਰਨ ਜਾ ਰਹੇ ਹਾਂ ਇਮੋਸ਼ਨਸ ਦੇ ਉੱਤੇ ਕਿ ਜਿਹੜੇ ਬੱਚੇ ਨੇ, ਟੀਨੇਜਰਸ ਨੇ ਜਾਂ ਕਿਸੇ ਵੀ ਉਮਰ ਦਾ ਕੋਈ ਵੀ ਬੱਚਾ ਹੈ, ਉਹ ਇਮੋਸ਼ਨਲੀ ਕਿਤੇ ਨਾ ਕਿਤੇ ਆਪਣੇ ਆਪ ਨੂੰ ਲੌਕ ਕਰ ਲੈਂਦਾ, ਉਹ ਆਪਣੇ ਇਮੋਸ਼ਨਸ ਨੂੰ ਉਸ ਤਰ੍ਹਾਂ ਐਕਸਪ੍ਰੈਸ ਨਹੀਂ ਕਰ ਪਾਉਂਦਾ ਜੋ ਉਹ ਕਰਨਾ ਚਾਹੁੰਦਾ। ਇੱਕ ਰੋਅ ਥੋਟ ਜਿਹੜਾ ਇਮੋਸ਼ਨਸ ਦਾ ਹੁੰਦਾ ਹੈ, ਉਹ ਕਦੇ ਵੀ ਉਹ ਗੱਲ ਨਹੀਂ ਕਹਿ ਪਾਉਂਦਾ ਆਪਣੇ ਮਾਪਿਆਂ ਨੂੰ ਜਾਂ ਆਪਣੇ ਸਿਬਲਿੰਗਸ ਨੂੰ ਜਾਂ ਆਪਣੇ ਫਰੈਂਡਸ ਨੂੰ, ਬਸ ਉਹਨੂੰ ਅੰਦਰ ਦਬਾਈ ਛੱਡਦਾ ਅਤੇ ਕਿਤੇ ਨਾ ਕਿਤੇ ਡਿਟੈਚ ਹੋ ਜਾਂਦਾ, ਕਿਉਂਕਿ ਉਹਦੀ ਜਿਹੜੀ ਸਾਰਾ ਦਾ ਸਾਰਾ ਉਹਦਾ ਸਮਾਂ ਹੈ ਜਾਂ ਉਹਦਾ ਸਾਰਾ ਦਾ ਸਾਰਾ ਜਿਹੜਾ ਕੋਨਸਨਟ੍ਰੇਸ਼ਨ ਹੈ ਉਹ ਪੜ੍ਹਾਈ ਜਾਂ ਸੋਸ਼ਲ ਮੀਡੀਆ ਜਾਂ ਫਰੈਂਡਸ ਜਾਂ ਇੱਕ ਸੋਸ਼ਲ ਐਂਟਰਟੇਨਮੈਂਟ ਵਿੱਚ ਹੀ ਚਲਾ ਜਾਂਦਾ ਹੈ। ਅਤੇ ਇਸ ਦੇ ਨਾਲ ਰਿਲੇਟਡ ਆਪਾਂ ਕੁਝ ਸਵਾਲ ਵੇਖਦੇ ਹਾਂ, ਆਈਏ ਵੇਖੀਏ। ਮੇਰਾ ਨਾਮ ਸ਼ਾਲਿਨੀ ਖੰਨਾ ਹੈ, ਮੈਂ ਹਾਊਸ ਵਾਈਫ ਹੂੰ। ਮੇਰਾ ਪ੍ਰਸ਼ਨ ਮਾਂ ਪਿਓ ਵਾਸਤੇ ਹੈਗਾ ਕਿ ਅੱਜ ਕੱਲ੍ਹ ਬੱਚੇ ਇਮੋਸ਼ਨਲੀ ਅਟੈਚ ਨਹੀਂ ਹੈਗੇ ਮਾਂ ਪਿਓ ਦੇ ਨਾਲ, ਉਹ ਜ਼ਿਆਦਾਤਰ ਆਪਣੇ ਦੋਸਤਾਂ ਵੱਲ ਹੈਗੇ ਹੈ, ਬਾਹਰ ਘੁੰਮਣ ਵਾਸਤੇ ਹੈਗੇ ਹੈ, ਦੁਨੀਆ ਦੀ ਹਰ ਚੀਜ਼ ਉਹਨਾਂ ਨੂੰ ਅਟਰੈਕਟ ਕਰਦੀ ਹੈ, ਪਰ ਮਾਂ ਪਿਓ ਵਾਸਤੇ, ਮਾਂ ਪਿਓ ਦੇ ਕੋਲ ਆ ਕੇ ਬਹਿ ਕੇ ਟਾਈਮ ਸਪੈਂਡ ਨਹੀਂ ਕਰਦੇ। ਅਤੇ ਇਹ ਕਿਉਂ ਕਿਉਂ ਕਰਦੇ ਪਏ ਆ? ਅਤੇ ਮਾਂ ਪਿਓ ਮਾਂ ਬਾਪ ਦੇ ਵਿੱਚ ਕੀ ਕਮੀ ਆਉਂਦੀ ਪਈ ਹੈ, ਰਿਲੇਸ਼ਨ ਵਿੱਚ ਕੀ ਕਮੀ ਆਉਂਦੀ ਪਈ ਹੈ? ਜਿਹੜੀ ਆਪਾਂ ਇਹ ਵੀਡੀਓ ਵੇਖੀ, ਇਸ ਪੇਰੈਂਟ ਨੇ ਜਿਹੜਾ ਕੁਐਸਚਨ ਪੁੱਟ ਕੀਤਾ ਹੈ ਉਹ ਬਹੁਤ ਹੀ ਅਹਿਮ ਕੁਐਸਚਨ ਹੈ ਕਿ ਅੱਜ ਕੱਲ੍ਹ ਦੇ ਜਿਹੜੇ ਬੱਚੇ ਹੈਗੇ ਹੈ ਉਹ ਕਿਤੇ ਨਾ ਕਿਤੇ ਇਮੋਸ਼ਨਲੀ ਬਹੁਤ ਡਿਟੈਚਡ ਹਨ, ਅਤੇ ਉਹ ਗੱਲ ਵੀ ਨਹੀਂ ਕਰਨਾ ਚਾਹੁੰਦੇ ਆਪਣੇ ਪੇਰੈਂਟਸ ਦੇ ਨਾਲ ਆ ਕੇ, ਬਹੁਤ ਛੇਤੀ ਵਿੱਚ ਰਹਿੰਦੇ ਨੇ ਕਿਉਂਕਿ ਉਹਨਾਂ ਦੇ ਕੋਲ ਕਰਨ ਲਈ ਚੀਜ਼ਾਂ ਇੰਨੀਆਂ ਸਾਰੀਆਂ ਨੇ, ਉਹਨਾਂ ਦੇ ਫਰੈਂਡਸ ਉਹਨਾਂ ਦੀ ਪ੍ਰਾਇਓਰਿਟੀ ਕਿਤੇ ਨਾ ਕਿਤੇ ਬਣ ਜਾਂਦੇ, ਉਹਨਾਂ ਦੇ ਪੜ੍ਹਾਈ ਉਹਨਾਂ ਦੀ ਪ੍ਰਾਇਓਰਿਟੀ ਹੁੰਦੇ ਹੈ, ਅਤੇ ਉਹਨਾਂ ਦੇ ਉੱਤੇ ਪੀਅਰ ਪ੍ਰੈਸ਼ਰ ਵੀ ਬਹੁਤ ਤਰੀਕੇ ਦਾ ਹੁੰਦਾ ਹੈ। ਪਰ ਕਿਤੇ ਨਾ ਕਿਤੇ ਇਹ ਜਿਹੜੀ ਇਮੋਸ਼ਨਲ ਡਿਟੈਚਮੈਂਟ ਹੈ ਇਹ ਬਹੁਤ ਜ਼ਿਆਦਾ ਪ੍ਰੋਬਲਮੈਟਿਕ ਹੋ ਜਾਂਦੀ ਹੈ ਆਉਣ ਵਾਲਾ ਸਮੇਂ 'ਚ, ਇਹ ਵੱਧਦੀ ਜਾਂਦੀ ਹੈ ਕਿ ਜਿੱਦਾਂ ਕਿਸੇ ਵੀ ਉਮਰ ਦੇ ਆਪਾਂ ਨੌਜਵਾਨ ਨੂੰ ਲੈ ਲਈਏ ਜਾਂ ਕਿਸੇ ਬੱਚੇ ਨੂੰ ਲੈ ਲਈਏ, ਜੇ ਉਹ ਘਰੋਂ ਜੇ ਉਹ ਘਰ ਆਉਂਦਾ ਹੈ ਸਕੂਲੋਂ ਜਾਂ ਕਾਲਜ ਜਾਂ ਕੰਮ ਤੋਂ, ਕਿਤੋਂ ਵੀ ਘਰ ਆਉਂਦਾ ਇੱਕ ਬੱਚਾ, ਅਤੇ ਮੰਮੀ ਸਭ ਤੋਂ ਪਹਿਲਾਂ ਕੁਐਸਚਨ ਪੁੱਛਦੀ ਹੈ, ਬੇਟਾ ਖਾਣਾ ਖਾਣਾ ਹੈ? ਮੈਂ ਖਾਣਾ ਲਾ ਦਿਆਂ? ਮੈਂ ਖਾਣਾ ਬਣਾ ਕੇ ਰੱਖ ਦਿਆਂ? ਬੇਟਾ ਖਾ ਲੈ। ਅਤੇ ਬੱਚਾ ਅੱਗੇ ਤੋਂ ਬੜਾ ਰੂਡਲੀ ਰਿਐਕਟ ਕਰਦਾ, ਮੰਮੀ ਮੈਨੂੰ ਹਲੇ ਨਾ ਬੁਲਾਓ, ਮੈਂ ਬੜਾ ਥੱਕਿਆ ਹੋਇਆ, ਮੈਨੂੰ ਬਹਿਣ ਦਿਓ 2 ਮਿੰਟ, ਮੰਮਾ ਮੈਨੂੰ ਭੁੱਖ ਹੀ ਨਹੀਂ ਹੈਗੀ, ਮੰਮਾ ਮੈਂ ਖਾ ਲਾਂਗਾ, ਤੁਸੀਂ ਰੱਖ ਦਿਓ, ਇੱਕ ਵਾਰ ਗੱਲ ਵਾਰ ਵਾਰ ਨਾ ਰਿਪੀਟ ਕਰੋ। ਤਾਂ ਮਤਲਬ ਕਿਤੇ ਨਾ ਕਿਤੇ ਬੱਚਿਆਂ ਵਿੱਚ ਉਹ ਇੱਕ ਰੂਡਨੈਸ ਜਿਹੀ ਆ ਜਾਂਦੀ ਹੈ ਅਤੇ ਪੇਰੈਂਟਸ ਉਸ ਗੱਲ ਨੂੰ ਫੀਲ ਕਰਦੇ ਨੇ, ਅਤੇ ਬੱਚੇ ਸਮਝ ਨਹੀਂ ਪਾਉਂਦੇ ਕਿ ਉਹਨਾਂ ਦੀ ਇਹ ਕਰਨ ਦਾ ਕੀ ਇੱਕ ਵਜ੍ਹਾ ਹੋ ਸਕਦੀ ਹੈ ਕਿ ਉਹ ਕਿਤੇ ਨਾ ਕਿਤੇ ਪੇਰੈਂਟਸ ਨਾਲ ਇਹੋ ਜਿਹੀਆਂ ਗੱਲਾਂ ਕਰ ਰਹੇ ਨੇ ਨਾ ਚਾਹੁੰਦੇ ਹੋਏ ਵੀ। ਤੁਹਾਡਾ ਕੀ ਕਹਿਣਾ ਇਸ 'ਚ? ਜਿਹੜੇ ਤਾਂ ਬੱਚੇ ਛੋਟੀ ਉਮਰ ਦੇ ਹੈਗੇ, ਹਾਂਜੀ 8-9-10-11-12 ਸਾਲ ਤੱਕ,
ਜੇ ਉਹ ਤੁਹਾਡੇ ਨਾਲ ਚੰਗੀ ਤਰ੍ਹਾਂ ਕਮਿਊਨੀਕੇਟ ਨਹੀਂ ਕਰ ਰਹੇ ਤੇ ਉਹਦੇ ਪਿੱਛੇ ਕੋਈ ਨਾ ਕੋਈ ਰੀਜ਼ਨ ਹੁੰਦਾ ਹੈ ਬਿਕੋਜ਼ ਇਹ ਸਭ ਤੋਂ ਇੰਪੋਰਟੈਂਟ ਈਅਰਸ ਪੇਰੈਂਟਿੰਗ ਦੇ ਹੁੰਦੇ ਹੈ ਉਸ ਈਅਰਸ ਵਿੱਚ ਕੁਛ ਮਿਸਿੰਗ ਹੈ ਉਹਨਾਂ ਨੇ ਕੁਛ ਖਰਾਬ ਦੇਖਿਆ ਹੈ ਕੁਛ ਫੀਅਰ ਹੈ ਉਹਨਾਂ ਦੇ ਮਾਇੰਡ ਵਿੱਚ ਤੇ ਉਹਨਾਂ ਦਾ ਜੋ ਪਿਆਰ ਪੇਰੈਂਟਸ ਨਾਲ ਹੋਣਾ ਚਾਹੀਦਾ ਤਦੇ ਹੀ ਮਤਲਬ ਉਹ ਕਮਿਊਨੀਕੇਸ਼ਨ ਤਦੇ ਘੱਟ ਸਕਦੀ ਹੈ ਕਿਉਂਕਿ ਛੋਟੀ ਉਮਰ ਵਿੱਚ ਸੰਸਾਰ ਹੀ ਪੇਰੈਂਟਸ ਹੁੰਦੇ ਆ ਹੋਰ ਕੁਛ ਨਹੀਂ ਹੁੰਦਾ ਇੱਕ ਲੜਕੀ ਸੀਗੀ ਛੋਟੀ ਜਿਹੀ ਜੇ ਅਸੀਂ ਉਹਨੂੰ ਮਿਲੀਏ ਤੇ ਅਸੀਂ ਸਪੋਜ਼ ਉਹਨੂੰ ਦੋ ਦਿਨ ਵੀ ਮਿਲੀਏ ਤੇ ਉਹਨੂੰ ਇੰਨਾ ਪੁੱਛੇ ਤੇਰਾ ਨਾਂ ਕੀ ਹੈ ਉਹ ਆਪਣਾ ਇਹ ਵੀ ਨਹੀਂ ਦੱਸੇਗੀ ਮੇਰਾ ਨਾਂ ਕੀ ਹੈ ਇਸ ਹੱਦ ਤੱਕ ਨਹੀਂ ਉਹ ਬੋਲੇਗੀ ਅਨਲੈਸ ਉਹ ਬਹੁਤ ਸੇਫ ਐਂਡ ਸਿਕਿਓਰ ਇਨਵਾਇਰਮੈਂਟ ਆਪਣੀ ਮਦਰ ਜਾਂ ਕਿਸੇ ਦੇ ਨਾਲ ਹੋਏ ਫਿਰ ਤੇ ਉਹ ਬੋਲੇਗੀ ਨਹੀਂ ਤਾਂ ਉਹ ਬਿਲਕੁਲ ਨਹੀਂ ਬੋਲੇਗੀ ਉਹਦਾ ਜਿਹੜਾ ਫਾਦਰ ਹੈ ਉਹ ਐਕਚੁਅਲੀ ਆਪਣੀ ਮਦਰ ਨੂੰ ਬਹੁਤ ਡੋਮੀਨੇਟ ਕਰਦਾ ਬਹੁਤ ਅਗਰੈਸਿਵ ਹੈ ਉਹਦੇ ਵੱਲ ਸੋ ਬੱਚੇ ਦੇ ਮਨ ਵਿੱਚ ਇੱਕ ਸੇਫ ਦੁਨੀਆ ਹੋਣੀ ਚਾਹੀਦੀ ਹੈ ਬੱਚੇ ਦੇ ਵਾਸਤੇ ਉਹਨੂੰ ਫੀਅਰ ਦੇ ਕੋਈ ਨਾਮੋ ਨਿਸ਼ਾਨ ਹੀ ਨਜ਼ਰ ਆਉਣਾ ਚਾਹੀਦਾ ਬਟ ਕਿਉਂਕਿ ਇਹ ਮਿਲਿਆ ਮਾਹੌਲ ਉਹਨੂੰ ਤੇ ਹੁਣ ਉਹ ਬਿਲਕੁਲ ਗੱਲ ਹੀ ਨਹੀਂ ਕਰਦੀ ਹੈ ਇਹ ਸੰਸਥਾ ਸਾਡੀ ਜਦ ਵੈਸੇ ਪਾਕਿਸਤਾਨ ਤੋਂ ਆਈ ਇੱਧਰ ਕਰਾਚੀ ਤੋਂ 1947 ਵਿੱਚ ਜਿਹਨੇ ਰਾਇਟਸ ਵਗੈਰਾ ਹੋਏ ਸੋ ਇਹ ਸੰਸਥਾ ਉੱਥੇ ਰਹਿ ਗਈ ਕਰਾਚੀ ਵਿੱਚ ਤੇ ਇੱਕ ਬੰਗਲਾ ਲੈ ਕੇ ਤੇ ਉੱਥੇ ਰਹਿੰਦੇ ਸੀ ਸਾਰੇ ਬੱਚੇ ਸੋ ਜਿਹੜੇ ਸਾਡੇ ਫਾਊਂਡਰ ਸੀਗੇ ਉਹਨਾਂ ਨੇ ਉਸ ਵੇਲੇ ਬੱਚਿਆਂ ਨੂੰ ਕੋਈ ਖਬਰ ਹੀ ਨਹੀਂ ਪਹੁੰਚਣ ਦਿੱਤੀ ਕਿ ਬਾਹਰ ਕੀ ਹੋ ਰਿਹਾ ਕੋਈ ਵੀ ਨਿਊਜ਼ ਨਹੀਂ ਗਈ ਅੰਦਰ ਐਂਡ ਸਾਰੇ ਅੰਦਰ ਸਿਰਫ ਉਹਨਾਂ ਦੀ ਪਰਵਰਿਸ਼ ਅੱਛੀ ਪੇਰੈਂਟਿੰਗ ਹੋ ਰਹੀ ਹੈ ਬਿਕੋਜ਼ ਅਦਰਵਾਈਜ਼ ਇਹੋ ਜਿਹਾ ਬੱਚਾ ਵੱਡੇ ਹੋ ਕੇ ਸੋਚਦਾ ਕਿ ਇਹ ਦੁਨੀਆ ਠੀਕ ਨਹੀਂ ਹੈ ਤੇ ਹਰ ਸਟੈਪ ਤੇ ਰੁਕਦਾ ਫਿਰ ਸ਼ੁਰੂ ਚ ਬੱਚੇ ਨੂੰ ਇਹ ਫੀਲਿੰਗ ਆਉਣੀ ਚਾਹੀਦੀ ਹੈ ਕਿ ਦੁਨੀਆ ਬਹੁਤ ਅੱਛੀ ਜਗ੍ਹਾ ਹੈ ਰਹਿਣ ਨੂੰ ਸੋ ਦੇਰਫੋਰ ਛੋਟਾ ਬੱਚਾ ਇਸ ਕਰਕੇ ਨਹੀਂ ਕਰਦਾ ਹਾਂ ਜਦ ਉਹ ਟੀਨੇਜ ਈਅਰਸ ਵਿੱਚ ਪਹੁੰਚ ਗਿਆ ਤੇ ਉਹਦੇ ਸਾਇਲੈਂਸ ਨੂੰ ਜਾਂ ਉਹਦੀ ਲੈਕ ਆਫ ਕਮਿਊਨੀਕੇਸ਼ਨ ਨੂੰ ਅਸੀਂ ਐਕਸੈਪਟ ਕਰੀਏ ਵਿੱਚ ਵਿੱਚ ਜੇ ਉਹ ਨਹੀਂ ਕਮਿਊਨੀਕੇਟ ਕਰ ਪਾ ਰਿਹਾ ਉਹ ਇੱਕ ਟਾਈਮ ਆਉਂਦਾ ਹੈ ਜਦ ਦੁਬਾਰਾ ਅਸੀਂ ਖੋਲ ਪਾਉਂਦੇ ਹਾਂ ਬਟ ਉਹਦੇ ਨਾਲ ਅਸੀਂ ਡਿਸਟਰਬ ਨਾ ਹੋਈਏ ਕਿ ਮੇਰੇ ਨਾਲ ਕਮਿਊਨੀਕੇਟ ਨਹੀਂ ਕਰ ਪਾ ਰਿਹਾ ਇਹ ਤੁਸੀਂ ਗੱਲ ਬਹੁਤ ਸਹੀ ਕੀਤੀ ਕਿਉਂਕਿ ਕਿਤੇ ਨਾ ਕਿਤੇ ਪੇਰੈਂਟਸ ਦੇ ਵਿੱਚ ਵੀ ਇਹ ਆ ਜਾਂਦਾ ਹੈ ਕਿ ਪਤਾ ਨਹੀਂ ਮੇਰੇ ਤੋਂ ਇਹੋ ਜਿਹੀ ਕਿਹੜੀ ਗਲਤੀ ਹੋ ਗਈ ਮੈਂ ਤਾਂ ਖਾਣੇ ਲਈ ਪੁੱਛਿਆ ਜਾਂ ਮੈਂ ਇੰਨਾ ਹੀ ਪੁੱਛਿਆ ਕਿ ਤੁਸੀਂ ਮੇਰੇ ਨਾਲ ਬਾਹਰ ਚੱਲੋਗੇ ਜਾਂ ਨਹੀਂ ਪਰ ਬੱਚੇ ਅੱਗੇ ਉਹ ਤੋਂ ਇੱਦਾਂ ਰਿਐਕਟ ਕਰਦੇ ਨੇ ਜਿੱਦਾਂ ਪਤਾ ਨਹੀਂ ਆਪਾਂ ਉਹਨਾਂ ਨੂੰ ਕੀ ਪੁੱਛ ਲਿਆ ਅਤੇ ਉਹ ਬਹੁਤ ਜ਼ਿਆਦਾ ਗੁੱਸਾ ਕਰ ਜਾਂਦੇ ਤਾਂ ਪੇਰੈਂਟਸ ਵੀ ਕਿਤੇ ਨਾ ਕਿਤੇ ਡਰ ਜਾਂਦੇ ਹੈ ਕਿ ਆਪਾਂ ਇਹੋ ਜਿਹਾ ਕੀ ਕਰੀਏ ਕਿ ਸਾਡਾ ਬੱਚਾ ਇੰਨਾ ਇੰਪੇਸ਼ੈਂਟ ਨਾ ਹੋ ਇੰਨਾ ਐਗਰੈਸਿਵ ਨਾ ਹੋ ਕਿਉਂਕਿ ਪੇਰੈਂਟਸ ਆਪਣੇ ਬੱਚਿਆਂ ਨੂੰ ਜਦੋਂ ਇੱਦਾਂ ਰਿਐਕਟ ਕਰਦੇ ਵੇਖਦੇ ਨੇ ਉਹਨਾਂ ਨੂੰ ਬੁਰਾ ਲੱਗਦਾ ਉਹ ਤਾਂ ਅਲੱਗ ਚੀਜ਼ ਪਰ ਕਿਤੇ ਨਾ ਕਿਤੇ ਉਹਨਾਂ ਨੂੰ ਇਹ ਫਿਕਰ ਵੀ ਹੁੰਦੀ ਹੈ ਕਿ ਪਤਾ ਨਹੀਂ ਮੇਰਾ ਬੱਚਾ ਕਿਹੜੇ ਵੱਲ ਜਾ ਰਿਹਾ ਹੈ ਕਿ ਜੋ ਇਸ ਤਰ੍ਹਾਂ ਰਿਐਕਟ ਕਰ ਰਿਹਾ ਹਰ ਛੋਟੀ ਗੱਲ 'ਤੇ ਦੇਖੋ ਇਸ ਪੇਰੈਂਟ ਤੋਂ ਮੈਨੂੰ ਇੱਕ ਗੱਲ ਲੱਗਦੀ ਹੈ ਹਾਂਜੀ ਕਿ ਉਹ ਇਸ ਤਰ੍ਹਾਂ ਇੱਕ ਛੋਟੇ ਬੱਚੇ ਦੀ ਸ਼ਿਕਾਇਤ ਕਰ ਰਹੀ ਹੈ ਜਿਵੇਂ ਬੱਚੇ ਵੀ ਨਹੀਂ ਕਰਦੇ ਲੇਕਿਨ ਉਹ ਪੇਰੈਂਟ ਨੂੰ ਪਹਿਲੇ ਆਪਣੇ ਅੰਦਰ ਝਾਕਣਾ ਚਾਹੀਦਾ ਕਿ ਸਾਡੇ ਵਿੱਚ ਮੇਰੀ ਪਾਲਣਾ ਦੇ ਵਿੱਚ ਕੀ ਕਮੀ ਮੇਰੀ ਪੇਰੈਂਟਿੰਗ ਦੇ ਵਿੱਚ ਕੀ ਕਮੀ ਰਹੀ ਕਿ ਬੱਚਾ ਅੱਜ ਇਸ ਤਰ੍ਹਾਂ ਮੇਰੇ ਨਾਲ ਰੂਡਲੀ ਬਿਹੇਵ ਕਰ ਰਿਹਾ ਉਹਨੂੰ ਪਹਿਲੇ ਤਾਂ ਆਪਣਾ ਆਪਣਾ ਮਨ ਦੇ ਉੱਤੇ ਆਪਣੇ ਉੱਤੇ ਸੋਚਣਾ ਚਾਹੀਦਾ ਕਿ ਮੇਰੇ ਤੋਂ ਕੀ ਕੀ ਗਲਤੀਆਂ ਹੋਈਆਂ ਅੱਜ ਤੱਕ ਬੱਚਾ ਐਵੇਂ ਕਿਵੇਂ ਬਿਹੇਵ ਕਰ ਰਿਹਾ ਜਦੋਂ ਕਿ ਅਸੀਂ ਤਾਂ ਉਹਨੂੰ ਹਰ ਵੇਲੇ ਚੰਗੀ ਸਲਾਹ ਦੇ ਰਹੇ ਹਾਂ ਚੰਗੀ ਰਾਏ ਦੇ ਰਹੇ ਹਾਂ ਚੰਗਾ ਰਸਤਾ ਦਿਖਾ ਰਹੇ ਹਾਂ ਚੰਗਾ ਖਾਣ ਪੀਣ ਨੂੰ ਦੇ ਰਹੇ ਹਾਂ ਲੇਕਿਨ ਫਿਰ ਵੀ ਬੱਚਾ ਇਸ ਤਰ੍ਹਾਂ ਕਿਉਂ ਰਿਐਕਟ ਕਰ ਰਿਹਾ ਕਿਤੇ ਨਾ ਕਿਤੇ ਮਾਤਾ ਪਿਤਾ ਦੇ ਉਸ ਪੇਰੈਂਟ ਦੇ ਪਾਲਣ ਦੇ ਵਿੱਚ ਕਮੀ ਹੈ ਉਹਨੂੰ ਵੈਲਿਊਜ਼ ਦੇਣ ਦੇ ਵਿੱਚ ਕਮੀ ਹੈ ਉਸਨੂੰ ਲੁੱਕ ਆਫਟਰ ਕਰਨ ਦੇ ਵਿੱਚ ਕੋਈ ਨਾ ਕੋਈ ਕਮੀ ਜ਼ਰੂਰ ਰਹੀ ਹੋਏਗੀ ਤੇ ਉਹ ਇੱਕ ਤਾਂ ਇਹ ਸੋਚਣਾ ਬਹੁਤ ਜ਼ਰੂਰੀ ਹੈ ਦੂਸਰਾ ਫਿਰ ਸਾਨੂੰ ਸੋਲਿਊਸ਼ਨ ਲੱਭਣਾ ਕਿ ਹੁਣ ਇਸ ਬੱਚੇ ਨੂੰ ਕਿਵੇਂ ਲੈ ਕੇ ਆਉਣਾ ਤੇ ਇਨਸਟੈਡ ਜੇ ਤੁਸੀਂ ਖਾਣਾ ਖਾ ਬਾਰ ਬਾਰ ਕਹਿਣਾ ਵੀ ਤੇ ਚੰਗੀ ਗੱਲ ਨਹੀਂ ਹੈ ਮੈਨੂੰ ਇੱਕ ਬੱਚਾ ਮਿਲਿਆ ਉਹ ਕਹਿੰਦਾ ਮਤਲਬ ਸੈਂਟਰ ਦੇ ਵਿੱਚ ਕਹਿੰਦਾ ਸੈਂਟਰ ਦੇ ਮੋਹਰੇ ਖੜਾ ਸੀ ਕਹਿੰਦਾ ਜੀ ਤੁਸੀਂ ਵੀ ਇੱਥੇ ਬ੍ਰਹਮਾ ਕੁਮਾਰੀ ਦੇ ਆਉਂਦੇ ਹੋ ਮੈਂ ਕਿਹਾ ਹਾਂਜੀ ਕਹਿੰਦਾ ਜੀ ਮੇਰੇ ਮੰਮੀ ਆਉਂਦੇ ਆ ਇੱਥੇ ਤੇ ਉਹਨੂੰ ਤੁਸੀਂ ਸਮਝਾਓ ਥੋੜਾ ਜਿਹਾ ਮੈਂ ਕੀ ਗੱਲ ਹੋ ਗਈ ਕਹਿੰਦਾ ਜੀ ਮੈਂ ਬੱਚਿਆਂ ਨਾਲ ਖੇਡ ਰਿਹਾ ਮੈਦਾਨ ਦੇ ਵਿੱਚ ਤੇ ਉਹ ਦੁੱਧ ਦਾ ਗਲਾਸ ਲੈ ਕੇ ਮੇਰੇ ਪਿੱਛੇ ਪਿੱਛੇ ਫਿਰ ਰਹੀ ਹੈ ਬੱਚੇ ਦੁੱਧ ਪੀ ਲੈ ਦੁੱਧ ਪੀ ਲੈ ਕਹਿੰਦਾ ਹੁਣ ਮੈਨੂੰ ਬੱਚਿਆਂ ਨੇ ਛੇੜ ਪਾਤੀ ਬੱਚੇ ਦੁੱਧ ਪੀ ਲੈ ਕਹਿੰਦਾ ਹੁਣ ਬੱਚੇ ਮੈਨੂੰ ਚੜਾਉਂਦੇ ਨੇ ਇਸ ਗੱਲੋਂ ਕਹਿੰਦਾ ਮੈਂ ਮੰਮੀ ਨੂੰ ਬੜੀ ਵਾਰ ਸਮਝਾਇਆ ਵੀ ਮੈਂ ਜਦੋਂ ਮੈਨੂੰ ਨਹੀਂ ਭੁੱਖ ਹੈ ਮੇਰਾ ਦੁੱਧ ਪੀਣ ਨੂੰ ਨਹੀਂ ਦਿਲ ਕਰ ਰਿਹਾ ਤੁਸੀਂ ਮੇਰੇ ਪਿੱਛੇ ਪਿੱਛੇ ਲੈ ਕੇ ਕਿਉਂ ਫਿਰਦੇ ਹੋ ਇਹ ਵੀ ਇੱਕ ਬੜੀ ਵੱਡੀ ਕਮੀ ਹੈ ਮਾਤਾ ਦੇ ਅੰਦਰ ਜਾਂ ਉਸ ਪੇਰੈਂਟ ਦੇ ਅੰਦਰ ਕਿ ਬੱਚੇ ਨੂੰ ਪ੍ਰੋਪਰ ਟਾਈਮ ਤੇ ਕਦੋਂ ਕੀ ਚਾਹੀਦਾ ਪਤਾ ਹੀ ਨਹੀਂ
ਬੱਚੇ ਨੂੰ ਆਪਸ਼ਨ ਪੁੱਛ ਲਓ, ਬੇਟਾ ਦੁੱਧ ਕਿੰਨੇ ਕੁ ਵਜੇ ਲਓਗੇ, ਖੇਡਣ ਤੋਂ ਪਹਿਲਾਂ ਲਓਗੇ ਜਾਂ ਖੇਡ ਕੇ ਆ ਕੇ ਲਓਗੇ, ਕੀ ਇਹ ਪੁੱਛਣਾ ਫਰਜ਼ ਨਹੀਂ ਬਣਦਾ? ਇਹ ਪੁੱਛਣਾ ਚਾਹੀਦਾ। ਇਸ ਤਰ੍ਹਾਂ ਬੱਚੇ ਨੂੰ ਤੁਸੀਂ ਪ੍ਰੋਪਰ ਪੇਰੈਂਟਿੰਗ ਕਰੋ, ਉਸਨੂੰ ਪੁੱਛੋ, ਤੇ ਜੇ ਪੁੱਛਿਆ ਹੀ ਨਹੀਂ ਲੈ ਕੇ ਦੁੱਧ ਦਾ ਗਲਾਸ ਪਿੱਛੇ ਫਿਰੋਗੇ, ਉਹ ਵਿਚਾਰਾ ਕਿੰਨਾ ਇਨਸਲਟਡ ਫੀਲ ਕਰਦਾ, ਬੱਚੇ ਕਿੰਨਾ ਉਹਨੂੰ ਟੋਰਚਰ ਕਰਦੇ। ਇਸ ਬਾਰੇ ਇੱਕ ਜਿਹੜੀ ਤੁਸੀਂ ਗੱਲ ਕੀਤੀ ਕਿ ਇੱਕ ਛੋਟਾ ਬੱਚਾ ਜਦੋਂ ਆਪਣੇ ਟੀਨੇਜ ਈਅਰਸ ਵੱਲ ਜਾਂਦਾ ਹੈ ਤੇ ਉਹ ਵੱਡਾ ਹੋ ਰਿਹਾ ਹੈ, ਤੇ ਬੱਚਾ ਤਾਂ ਵੱਡਾ ਹੋ ਰਿਹਾ ਪਰ ਕਿਤੇ ਨਾ ਕਿਤੇ ਜਿਹੜੇ ਪੇਰੈਂਟਸ ਨੇ ਉਹਨਾਂ ਦੀ ਕੇਅਰ ਤਾਂ ਉਹੀ ਹੈ ਨਾ ਆਪਣੇ ਬੱਚੇ ਪ੍ਰਤੀ, ਉਹਨਾਂ ਲਈ ਤਾਂ ਉਹ ਬੱਚਾ ਵੱਡਾ ਕਦੇ ਹੋ ਹੀ ਨਹੀਂ ਸਕਦਾ। ਜਿੱਦਾਂ ਸਾਡੇ ਮਾਪੇ ਕਹਿੰਦੇ ਨੇ ਕਿ ਬੱਚੇ ਤੁਸੀਂ ਸਾਡੇ ਲਈ ਹਮੇਸ਼ਾ ਛੋਟੇ ਹੀ ਰਹਿਣਾ, ਤੁਸੀਂ ਕਿੰਨੇ ਵੀ ਵੱਡੇ ਹੋ ਜਾਓ ਤੁਸੀਂ ਸਾਡੇ ਲਈ ਛੋਟੇ ਰਹੋਗੇ, ਪਰ ਕੀ ਉਹ ਮਾਈਂਡਸੈਟ ਅਪਲਾਈ ਕਰਨਾ ਚਾਹੀਦਾ ਹੈ ਪੇਰੈਂਟਸ ਨੂੰ ਉਸ ਵੇਲੇ ਕਿ ਉਹਨਾਂ ਦਾ ਬੱਚਾ ਇੰਬੈਰਸ ਨਾ ਹੋ ਉਹਨਾਂ ਦੀ ਇਨ ਐਕਸ਼ਨਸ ਪਿੱਛੇ? ਕਿਉਂਕਿ ਜਦੋਂ ਆਪਾਂ ਛੋਟੇ ਹੁੰਦੇ ਹਾਂ ਜੇ ਸਾਡੀ ਮੰਮੀ ਦੁੱਧ ਦਾ ਗਲਾਸ ਲੈ ਕੇ ਸਾਡੇ ਪਿੱਛੇ ਆਉਂਦੇ ਤੇ ਆਪਾਂ ਇੰਬੈਰਸ ਨਹੀਂ ਹੁੰਦੇ, ਆਪਾਂ ਪੀ ਲੈਂਦੇ ਹਾਂ ਚੁੱਪ ਕਰਕੇ, ਠੀਕ ਹੈ, ਅਤੇ ਮਦਰ ਵੀ ਬੜੀ ਪ੍ਰਾਊਡ ਫੀਲ ਕਰਦੀ ਕਿ ਮੈਂ ਆਪਣੇ ਬੱਚੇ ਨੂੰ ਦੁੱਧ ਪਿਲਾਤਾ। ਪਰ ਜਦੋਂ ਆਪਾਂ ਟੀਨੇਜ ਏਅਰਸ ਵਿੱਚ ਆਉਂਦੇ ਹਾਂ ਤਾਂ ਇਹ ਇੰਬੈਰਸਮੈਂਟ ਥੋੜ੍ਹੀ ਜਿਹੀ ਹੋ ਜਾਂਦੀ ਹੈ ਕਿ ਮੇਰੇ ਬੱਚੇ ਜਿਹੜਾ ਮੇਰਾ ਬੱਚਾ ਹੈ ਉਹਨੂੰ ਮੈਂ ਦੁੱਧ ਪਿਲਾਵਾਂ। ਇੱਕ ਮਾਂ ਦੀ ਤਾਂ ਜਿਹੜਾ ਮਾਇੰਡਸੈਟ ਹੈ ਉਹ ਤਾਂ ਕੇਅਰਿੰਗ ਹੀ ਹੈ ਨਾ, ਪ੍ਰੋਟੈਕਸ਼ਨ ਹੀ ਹੈ, ਪਰ ਬੱਚਾ ਕੀ ਸਮਝਦਾ? ਮੈਂ ਤਾਂ ਇੰਬੈਰਸ ਹੋ ਰਿਹਾ, ਮੇਰੇ ਤਾਂ ਫਰੈਂਡਸ ਨਾਲ ਵੇਖਣਗੇ, ਜਿੱਦਾਂ ਤੁਸੀਂ ਦੱਸਿਆ ਮੈਨੂੰ ਛੇੜਨਗੇ। ਤਾਂ ਇਹ ਮਾਇੰਡਸੈਟ ਬਦਲਣ ਲਈ ਪੇਰੈਂਟਸ ਨੂੰ ਕੀ ਕਰਨਾ ਚਾਹੀਦਾ ਹੈ? ਇਸ ਮਾਇੰਡਸੈਟ ਨੂੰ ਬਦਲਣ ਵਾਸਤੇ ਅਸੀਂ ਇਹ ਸੋਚਣਾ ਹੈ ਕਿ ਅਸੀਂ ਇਹ ਮਾਇੰਡਸੈਟ ਨੂੰ ਨਹੀਂ ਬਦਲਣਾ ਹੈ। ਹਾਂ, ਬਿਕੋਜ਼ ਉਹ ਬੱਚਾ ਐਕਚੁਅਲੀ ਐਂਬੈਰਸ ਹੋ ਰਿਹਾ ਹੈ ਜੀ, ਐਂਡ ਟੀਨੇਜ ਇਅਰਸ ਵਿੱਚ ਤੁਸੀਂ ਛੋਟੀ ਜਿਹੀ ਗੱਲ ਤੋਂ ਐਂਬੈਰਸ ਹੋ ਸਕਦੇ ਹੋ, ਬਿਕੋਜ਼ ਜਿੰਜ ਉਹਨੇ ਕਿਹਾ ਮੇਰੇ ਫਰੈਂਡਸ ਮੈਨੂੰ ਟੀਜ਼ ਕਰਦੇ ਹੈ। ਬਿਲਕੁਲ, ਤੋ ਗੈਟਿੰਗ ਟੀਜ਼ਡ ਇਜ਼ ਬਹੁਤ ਵੱਡੀ ਗੱਲ ਹੈ, ਜਿਹਦੇ ਕਰਕੇ ਹੋ ਸਕਦਾ ਬੱਚਾ ਸਕੂਲ ਨਾ ਜਾਣਾ ਚਾਹੇ, ਕੋਈ ਐਕਟੀਵਿਟੀ 'ਚ ਪਾਰਟੀਸਪੇਟ ਨਾ ਕਰਨਾ ਪਾਏ ਚਾਹੇ, ਉਹਦਾ ਕੌਨਫੀਡੈਂਸ ਲੈਵਲ ਲੋਅਰ ਹੋ ਜਾਏ। ਸੋ ਬੱਚੇ ਨੂੰ ਐਂਬੈਰਸ ਨਹੀਂ ਕਰਨਾ ਹੈ ਜੀ, ਐਂਡ ਜੋ ਤੁਸੀਂ ਕਿਹਾ ਕਿ ਬੱਚੇ ਤੇ ਬੱਚੇ ਹੀ ਰਹਿੰਦੇ, ਪੇਰੈਂਟਸ ਪੇਰੈਂਟਸ ਰਹਿੰਦੇ, ਐਕਚੁਅਲੀ ਹੁਣ ਇਹ ਥਿੰਕਿੰਗ ਫਿਨਿਸ਼ ਹੋ ਗਈ ਹੈ ਇਨ ਗੁੱਡ ਪੇਰੈਂਟਿੰਗ ਜੀ। ਜੇ ਤੁਸੀਂ ਬੱਚੇ ਨੂੰ ਆਪਣੇ ਇੱਕ ਫਰੈਂਡ ਤਰ੍ਹਾਂ ਕਮਿਊਨੀਕੇਟ ਨਹੀਂ ਕਰ ਪਾਉਂਦੇ ਜਿੰਝੀ ਉਹ ਵੱਡਾ ਹੁੰਦਾ ਹੈ, ਬਿਲਕੁਲ ਕਮਿਊਨੀਕੇਸ਼ਨ ਗੈਪ ਰਹੇਗਾ। ਹੁਣ ਜਿੰਝੇ ਐਗਜ਼ਾਮਪਲ ਆ ਕਿ ਬੱਚਾ ਸਾਡੇ ਨਾਲ ਗੱਲ ਨਹੀਂ ਕਰਦਾ, ਬੱਚਾ ਐਵਰੀਬਡੀ ਵਾਂਟਸ ਐਂਟਰਟੇਨਮੈਂਟ, ਚੰਗੀ ਲਾਈਫ ਹੋਏ। ਹੁਣ ਬੱਚੇ ਨੂੰ ਵਧੀਆ ਲਾਈਫ ਆਪਣੇ ਫਰੈਂਡਸ ਨਾਲ ਮਿਲ ਰਹੀ ਹੈ, ਥੋੜ੍ਹਾ ਵੱਡਾ ਹੋਏਗਾ ਆਪਣੀ ਵਾਈਫ ਨਾਲ ਘੁੰਮੇਗਾ, ਫਿਰ ਆਪਣੇ ਬੱਚਿਆਂ ਨਾਲ ਘੁੰਮੇਗਾ। ਸੋ ਇੱਕ ਅਟੈਚਮੈਂਟ ਵਰਡ ਜਿਹੜਾ ਹੈ ਕਿ ਫੜ ਕੇ ਰੱਖ ਲਿਆ, ਉਹ ਤੇ ਓਬਵੀਅਸਲੀ ਫਿਰ ਓਬਵੀਅਸਲੀ ਦੁੱਖ ਹੋਏਗਾ ਕਿ ਮੇਰੇ ਨਾਲ ਟਾਈਮ ਸਪੈਂਡ ਨਹੀਂ ਕਰ ਰਿਹਾ। ਮਗਰ ਇਹਦੀ ਇੱਕ ਫਿਰ ਨੈਕਸਟ ਸਟੇਜ ਆਉਂਦੀ ਹੈ, ਉਹ ਇਹ ਹੈਗੀ ਹੈ ਕਿ ਲਾਈਫ ਵਿੱਚ ਅਸਲੀ ਮੀਨਿੰਗਫੁਲ ਕੀ ਹੈ, ਐਂਡ ਅਸਲ ਮੀਨਿੰਗ ਲਾਈਫ ਦਾ ਬਾਅਦ ਫਿਰ ਇਹੀ ਆਉਂਦਾ ਹੈ ਕਿ ਉਹ ਪਿਆਰ ਦੇਣ ਲੈਣ ਹੀ ਐਕਚੁਅਲ ਲਾਈਫ ਹੈ। ਸੋ ਜਦ ਲਾਈਫ ਵਿੱਚ ਅਸੀਂ ਦੇਖਦੇ ਹਾਂ ਕਿਸੇ ਦੀ ਡੈਥ ਹੋ ਜਾਏ, ਕਿਸੇ ਨਜ਼ਦੀਕੀ ਤੁਸੀਂ ਡੈਥ ਦੇਖੀ ਹੋਏ, ਕੋਈ ਮਾੜੇ ਸਰਕਮਸਟਾਂਸਿਸ ਦੇਖੇ ਹੋਣ, ਫਿਰ ਤੁਸੀਂ ਵਾਪਸ ਆਉਂਦੇ ਹੋ ਕਿ ਨਹੀਂ ਮੇਰੀ ਫੈਮਿਲੀ ਹੀ ਸਭ ਤੋਂ ਨੰਬਰ 1 ਹੈ, ਉਹਦੇ ਬਾਅਦ ਫਰੈਂਡਸ ਆਉਂਦੇ, ਉਹਦੇ ਬਾਅਦ ਮੇਰਾ ਕੰਮ ਕਾਜ ਆਉਂਦਾ, ਐਂਡ ਤੁਹਾਨੂੰ ਅਸਲ ਮੀਨਿੰਗ ਲਾਈਫ ਦਾ ਫਿਰ ਸਮਝ ਆਉਂਦਾ। ਸੋ ਕਦੇ ਕਦੇ ਬੰਦਾ ਖੁਦ ਇਸ ਸਟੇਜ 'ਤੇ ਵਾਪਸ ਆਉਂਦਾ ਹੈ ਕਿ ਨਹੀਂ ਮੈਂ ਆਪਣੇ ਪੇਰੈਂਟਸ ਨੂੰ, ਆਪਣੇ ਲਵਡ ਵਨਸ ਨੂੰ ਜਿਹੜੇ ਮੇਰੇ ਰਿਸ਼ਤੇ ਖਰਾਬ ਹੋ ਗਏ, ਉਹਨਾਂ ਨੂੰ ਦੁਬਾਰਾ ਮੈਂ ਉਹ ਟਾਈਮ ਦੇਣਾ ਅਤੇ ਉਹ ਰਿਲੇਸ਼ਨ ਫਿਰ ਐਸਟੈਬਲਿਸ਼ ਕਰਨਾ ਹੈ। ਮਗਰ ਤੁਸੀਂ ਇਹ ਚੀਜ਼ ਨੂੰ ਇਨਫੋਰਸ ਨਹੀਂ ਕਰ ਸਕਦੇ ਕਿਸੇ ਤੇ। ਬਿਲਕੁਲ, ਸਾਨੂੰ ਕੰਫਰਟੇਬਲ ਹੋਣਾ ਪੈਣਾ ਹੈ ਆਪਣੇ ਆਪ ਦੇ ਨਾਲ ਕਿ ਆਪਾਂ ਬੱਚਿਆਂ ਨੂੰ ਓਨੀ ਸਪੇਸ ਦੇ ਸਕੀਏ, ਉਹਨਾਂ ਦਾ ਉਹਨੂੰ ਆਪਣੀ ਪ੍ਰਾਈਵੇਸੀ ਦੇ ਵਿੱਚ ਰਹਿਣ ਦਿੱਤਾ ਜਾਵੇ ਥੋੜ੍ਹੇ ਟਾਈਮ ਲਈ, ਜ਼ਿਆਦਾ ਨਹੀਂ ਪਰ ਕੁਝ ਸਾਲ, ਕਿਉਂਕਿ ਉਹਦੇ ਲਈ ਉੱਤੇ ਉਹ ਵੱਧ ਰਿਹਾ ਹੈ, ਉਹਦੇ ਜਿਹੜੇ ਫਿਜ਼ੀਕਲ ਅਤੇ ਮੈਂਟਲ ਹਾਰਮੋਨਲ ਚੇਂਜਸ ਆ ਰਹੇ ਨੇ, ਉਹਦੀ ਲਾਈਫ ਲੌਂਗ ਇਫੈਕਟ ਕਰਨਗੇ, ਕਿਉਂਕਿ ਟੀਨ ਏਜ ਇੱਕ ਇਹੋ ਜਿਹੀ ਏਜ ਹੁੰਦੀ ਹੈ ਜਿਹਦੇ ਵਿੱਚ ਬੱਚੇ ਭਟਕ ਵੀ ਸਕਦੇ ਨੇ ਜਾਂ ਉਹ ਸੁਧਰ ਵੀ ਸਕਦੇ ਨੇ। ਪਰ ਇੱਕ ਹੋਰ ਇਹਦੇ ਨਾਲ ਰਿਲੇਟਡ ਗੱਲ ਹੈਗੀ ਹੈ ਕਿ ਬੇਸਿਕਲੀ ਮਦਰ ਇਹ ਸੋਚ ਰਹੀ ਕਿ ਬੱਚਾ ਮੇਰੇ ਇਮੋਸ਼ਨਸ ਨੂੰ ਨਹੀਂ ਸਮਝ ਰਿਹਾ। ਹਾਂ, ਐਕਚੁਅਲੀ ਇਹ ਰਿਐਲਿਟੀ ਵੀ ਹੈ, ਕਿਉਂਕਿ ਇੱਕ ਵਾਰੀ ਇੱਕ ਯੂਨੀਵਰਸਿਟੀ ਨੇ ਦੁਬਾਰਾ ਇੱਕ ਸਟੱਡੀ ਕੀਤੀ ਸੀਗੀ। ਅੱਛਾ, ਕਿ ਉਹ ਇੱਕ ਕਲਾਸ ਵਿੱਚ ਗਏ ਤੇ ਉਹਨਾਂ ਨੇ 10 ਸਾਲ ਦੇ ਬੱਚਿਆਂ ਨੂੰ ਸਟੱਡੀ ਕੀਤਾ, ਉਹਨਾਂ ਦਾ ਸਾਰਾ ਪ੍ਰੋਫਾਈਲ ਲੈ ਲਿਆ, ਇਹ ਕਿੰਝ ਕਮਿਊਨੀਕੇਟ ਕਰਦੇ ਹੈ, ਆਪਣੀ ਪ੍ਰੋਬਲਮ ਨੂੰ ਕਿੰਝ ਸ਼ੇਅਰ ਕਰਦੇ ਹੈ, ਆਪਣੀ ਗੱਲਾਂ ਨੂੰ ਜੋ ਪ੍ਰੋਬਲਮ ਹੋ ਜਾਏ ਉਹਨੂੰ ਰਿਜ਼ੋਲਵ ਕਿੰਝ ਕਰਦੇ ਹੈ, ਇਕੱਲੇ ਸਾਰਾ ਕੁਝ ਕਰਦੇ ਹੈ ਕਿ ਗਰੁੱਪ ਵਿੱਚ ਕਰਦੇ ਹੈ, ਤੇ ਫਿਰ ਐਸੇ ਗਰੁੱਪ ਨੂੰ ਉਹਨਾਂ ਨੇ 40 ਸਾਲ ਬਾਅਦ ਫਿਰ ਮਿਲੇ ਤੇ ਦੇਖਿਆ ਕਿ ਇਹਨਾਂ 'ਚੋਂ ਕਿਹੜੇ ਬੱਚੇ ਜਿਹੜੇ ਠੀਕ ਚੱਲ ਰਹੇ ਲਾਈਫ 'ਚ, ਬਿਲਕੁਲ ਹੈਲਥ, ਰਿਲੇਸ਼ਨ, ਫਾਈਨੈਂਸਿਸ ਕਿਹੜੇ ਠੀਕ ਹੈਗੇ। ਸੋ ਇਹ ਦੋਨਾਂ ਦੇ ਕੰਪੈਰੀਜ਼ਨ ਵਿੱਚ ਇੱਕੋ ਫੈਕਟਰ ਨਜ਼ਰ ਆਇਆ
ਉਹ ਇੱਕ ਫੈਕਟਰ ਐ ਸੀਗਾ ਕਿ ਜਿਹੜੇ ਬੱਚੇ 10 ਸਾਲ ਦੀ ਉਮਰ ਵਿੱਚ ਇਮੋਸ਼ਨਲੀ ਜ਼ਿਆਦਾ ਇੰਟੈਲੀਜੈਂਟ ਸੀਗੇ ਉਸ ਉਮਰ ਵਿੱਚ ਵੀ ਉਹੀ ਬੱਚੇ ਜਾ ਕੇ ਜ਼ਿਆਦਾ ਸਕਸੈਸਫੁਲ ਲਾਈਫ ਵਿੱਚ ਸੀਗੇ। ਸੋ ਕਹਿਣ ਦਾ ਭਾਵ ਕਿ ਉਸ ਉਮਰ ਵਿੱਚ ਵੀ ਇਮੋਸ਼ਨਲ ਇੰਟੈਲੀਜੈਂਸ ਕਈਆਂ 'ਚ ਹੁੰਦੀ ਹੈ ਅਤੇ ਬਾਕੀਆਂ ਨੂੰ ਸਿਖਾਈ ਜਾ ਸਕਦੀ ਹੈ ਜੇ ਪੇਰੈਂਟਸ ਵਿੱਚ ਇਹ ਅਵੇਅਰਨੈਸ ਹੋਵੇ। ਹਾਂ ਬਿਲਕੁਲ, ਮੀਨਸ ਇੱਕ ਏਜ ਦੇ ਬਾਅਦ ਪੇਰੈਂਟਸ ਹੈਜ਼ ਟੂ ਸਟੋਪ ਬੀਂਗ ਪੇਰੈਂਟ ਐਂਡ ਦੇ ਨੀਡ ਟੂ ਬੀ ਫਰੈਂਡਸ। ਉਹਨਾਂ ਦਾ ਬਹੁਤ ਜ਼ਰੂਰੀ ਹੈ ਕਿ ਉਹ ਉਹਨਾਂ ਦੇ ਨਾਲ ਯਾਰੀ ਪਾਉਣ, ਪੇਰੈਂਟਿੰਗ ਦੀ ਜਗ੍ਹਾ ਯਾਰ ਬਣਨ, ਉਹਨਾਂ ਦੇ ਦੋਸਤ ਬਣਨ, ਉਹਨਾਂ ਦੇ ਸੁੱਖ ਦੁੱਖ ਉਸ ਲੈਵਲ ਦੇ ਨਾਲ ਸ਼ੇਅਰ ਕਰਨ, ਹੈ ਨਾ। ਬਰੋਬਰ, ਕੋਈ ਫਨ ਗੇਮਸ ਉਹਨਾਂ ਦੇ ਨਾਲ ਐਸੀਆਂ ਖੇਡਣ, ਉਹਨਾਂ ਨੂੰ ਉਸ ਫਨ ਦੇ ਵਿੱਚ ਇਨਵੋਲਵ ਕਰਨ। ਜੇ ਮਦਰ ਬੋਰਿੰਗ ਹੈ, ਬੱਚੇ ਨੂੰ ਕੋਈ ਇੰਟਰਸਟ ਨਹੀਂ ਕ੍ਰੀਏਟ ਕਰ ਰਹੀ, ਕੋਈ ਇੰਟਰਸਟਿੰਗ ਗੱਲਾਂ ਨਹੀਂ ਕਰ ਰਹੀ, ਕੋਈ ਅੱਛੇ ਜੋਕਸ ਨਹੀਂ ਸੁਣਾ ਰਹੀ, ਕੋਈ ਅੱਛੀਆਂ ਗੱਲਾਂ ਨਹੀਂ ਸੁਣਾ ਰਹੀ, ਅੱਛੀਆਂ ਸਟੋਰੀਜ਼ ਨਹੀਂ ਸੁਣਾ ਰਹੀ, ਤੇ ਬੱਚਾ ਬੋਰ ਹੋਣਾ ਚਾਹੁੰਦਾ ਨਹੀਂ ਕੋਈ ਵੀ। ਹਾਂ ਬਿਲਕੁਲ, ਬੱਚੇ ਨੂੰ ਤੇ ਫਨ ਚਾਹੀਦਾ, ਬੱਚੇ ਨੂੰ ਤਾਂ ਇੰਜੋਇਮੈਂਟ ਚਾਹੀਦੀ ਹੈ। ਸੋ ਉਹ ਚੀਜ਼ਾਂ ਕ੍ਰੀਏਟ ਕਰੋ, ਬੱਚੇ ਨਾਲ ਉਹ ਗੇਮਸ ਖੇਲੋ, ਬੱਚੇ ਨੂੰ ਉਹਨਾਂ ਚੀਜ਼ਾਂ 'ਚ ਇਨਵੋਲਵ ਕਰੋ, ਤੁਸੀਂ ਉਹ ਬੱਚੇ ਨੂੰ ਫੀਲ ਕਰਾਓ ਕਿ ਆਈ ਐਮ ਲਿਸਨਿੰਗ ਟੂ ਯੂ, ਆਈ ਐਮ ਕੇਅਰਿੰਗ ਫਾਰ ਯੂ, ਮੈਂ ਤੁਹਾਨੂੰ ਟਾਈਮ ਔਰ ਟਾਈਮ ਦਿਓ। ਅਤੇ ਸਾਰੀਆਂ ਚੀਜ਼ਾਂ ਇਹ ਅਗਰ ਅਸੀਂ ਕਰਾਂਗੇ ਬੱਚੇ ਨੂੰ ਜਿਵੇਂ ਮੈਂ ਕਿਹਾ ਕਿ ਬੱਚੇ ਨੂੰ ਹੱਕ ਕਰਨਾ ਬਹੁਤ ਜ਼ਰੂਰੀ ਹੈ, ਬੱਚੇ ਨੂੰ ਐਪਰੀਸ਼ੀਏਟ ਹਰ ਗੱਲ 'ਤੇ ਕਰਨਾ ਬਹੁਤ ਜ਼ਰੂਰੀ ਹੈ। ਉਹ ਵੈਰੀ ਗੁੱਡ, ਯੂ ਹੈਵ ਕਮ ਇਨ ਟਾਈਮ, ਬੜੀ ਜਲਦੀ ਆ ਗਏ, ਬੜਾ ਅੱਛਾ, ਅਤੇ ਆਹ ਕੰਮ ਬੜੀ ਜਲਦੀ ਕੀਤਾ, ਆਹ ਕੰਮ ਬਹੁਤ ਸੋਹਣਾ ਕੀਤਾ। ਅਤੇ ਜਿੰਨਾ ਅਸੀਂ ਬੱਚੇ ਨੂੰ ਐਪਰੀਸ਼ੀਏਟ ਕਰਾਂਗੇ, ਬੱਚਾ ਉਨਾ ਤੁਹਾਡੇ ਕਲੋਜ਼ ਆਏਗਾ। ਕਲੋਜ਼ ਲਿਆਉਣ ਦੀ ਲੋੜ ਹੈ, ਜਿਵੇਂ ਕਹਿੰਦੇ ਬੱਚਾ ਜਾ ਰਿਹਾ ਮੇਰੇ ਨਾਲ ਗੱਲ ਨਹੀਂ ਕਰਕੇ ਰਾਜੀ, ਮੇਰੇ ਗਰਾਊਂਡ ਨਾਲ ਬੈਠ ਕੇ ਰਾਜੀ ਨਹੀਂ, ਇਨਵੋਲਵ ਹੋ ਕੇ ਰਾਜੀ ਨਹੀਂ, ਅਸੀਂ ਕੋਈ ਐਕਟੀਵਿਟੀ ਕਰ ਹੀ ਨਹੀਂ ਰਹੇ ਇਹੋ ਜਿਹੀ ਕਿ ਬੱਚਾ ਤੁਹਾਡੇ ਕੋਲ ਆਏ, ਬੱਚਾ ਤੁਹਾਡੇ ਨਾਲ ਇਨਵੋਲਵ ਹੋਏ, ਤੇ ਉਹ ਜਿਹੀਆਂ ਗੱਲਾਂ ਕਰੋ। ਤੇ ਇਹ ਗੱਲਾਂ ਜਿਹੜੀਆਂ ਹੈਗੀਆਂ ਨੇ, ਇਹ ਜਿਹੜੇ ਟੌਪਿਕਸ ਜਦੋਂ ਇੱਕ ਟੀਨ ਏਜ ਸ਼ੁਰੂ ਹੁੰਦੀ ਹੈ, ਕੁਛ ਇਹੋ ਜਿਹੇ ਟੌਪਿਕਸ ਵੀ ਖੁੱਲ੍ਹਦੇ ਹਨ ਜੇ ਪੇਰੈਂਟਸ ਨੂੰ ਵੀ ਖੋਲ੍ਹਣੇ ਚਾਹੀਦੇ ਨੇ, ਜੋ ਬੜੇ ਸੈਂਸਿਟਿਵ ਹੁੰਦੇ ਨੇ, ਜਿੱਦਾਂ ਪਾਰਟਿੰਗ ਕਲਚਰ ਹੋ ਗਿਆ ਜਾਂ ਰਿਲੇਸ਼ਨਸ਼ਿਪਸ ਹੋ ਗਏ, ਅਟਰੈਕਸ਼ਨ ਹੋ ਗਈ, ਕਿਉਂਕਿ ਇਹ ਟੀਨ ਏਜਸ ਵਿੱਚ ਹੀ ਸ਼ੁਰੂ ਹੁੰਦੀਆਂ ਨੇ ਚੀਜ਼ਾਂ। ਹਾਰਮੋਨਲ ਜਿਹੜਾ ਇੱਕ ਵਰਤਾਵ ਚੇਂਜ ਹੁੰਦਾ ਹੈ, ਸਾਡੀ ਇਮੈਜੀਨੇਸ਼ਨ ਹੋਰ ਕ੍ਰੀਏਟਿਵ ਹੋ ਜਾਂਦੀ ਹੈ, ਅਤੇ ਇਹ ਜਿਹੜੇ ਸੈਂਸਿਟਿਵ ਟੌਪਿਕਸ ਨੇ, ਕਿਤੇ ਨਾ ਕਿਤੇ ਪੇਰੈਂਟਸ ਥੋੜਾ ਹਿਚਕਿਚਾਉਂਦੇ ਨੇ ਇਸ ਬਾਰੇ ਗੱਲ ਕਰਦੇ ਬੱਚਿਆਂ ਤੋਂ। ਬਹੁਤ ਓਪਨ ਹੋਣਾ ਚਾਹੀਦਾ ਬੱਚਿਆਂ ਦੇ ਨਾਲ, ਮਾਂ ਬਾਪ ਨੂੰ ਬਹੁਤ ਓਪਨ ਹੋਣਾ ਚਾਹੀਦਾ ਕਿ ਹਰ ਗੱਲ ਤੁਹਾਡੇ ਨਾਲ ਸ਼ੇਅਰ ਕਰਨ, ਇਨਸਟੈਂਟ ਨਹੀਂ ਤਾਂ ਬਾਅਦ 'ਚ ਸੜਕ 'ਤੇ ਮੂਰਖ ਬਹੁਤ ਬੈਠੇ ਆ, ਉਹਨਾਂ ਨੂੰ ਗਲਤ ਪਾਸੇ ਲਿਜਾਣ ਵਾਲੇ, ਉਹਨਾਂ ਨੂੰ ਮੂਰਖਤਾ ਸਿਖਾਉਣ ਵਾਲੇ, ਲੇਕਿਨ ਤੁਹਾਨੂੰ ਵਿਜ਼ਡਮ ਦੇਣ ਵਾਲੇ ਬਹੁਤ ਘੱਟ ਮਿਲਣਗੇ। ਉਹ ਇਸ ਕਰਕੇ ਬੱਚੇ ਨੂੰ ਤੁਸੀਂ ਖੁਦ ਅੱਗੇ ਆਓ, ਉਹਦੇ ਨਾਲ ਹਰ ਛੋਟੀ ਛੋਟੀ ਗੱਲ ਸ਼ੇਅਰ ਕਰੋ। ਜਿਵੇਂ ਮੈਂ ਐਪਰੀਸ਼ੀਏਸ਼ਨ ਦੀ ਗੱਲ ਕੀਤੀ, ਤੁਸੀਂ ਬੱਚੇ ਦੀਆਂ ਚੰਗੀਆਂ ਗੱਲਾਂ, ਜਦੋਂ ਛੋਟਾ ਸੀ 6 ਮਹੀਨੇ ਦਾ ਸੀ, ਯੂ ਆਰ ਵੈਰੀ ਲਵਲੀ, ਯੂ ਡੂ, ਤੁਸੀਂ ਆਹ ਕੁਛ ਕਰਦਾ ਸੀ, ਮਤਲਬ ਤੁਹਾਡਾ ਕਰਨ ਨਾਲ ਸਾਨੂੰ ਬੜੀ ਖੁਸ਼ੀ ਮਿਲਦੀ ਸੀ, ਤੁਸੀਂ ਬਹੁਤ ਹੀ ਚੰਗੀਆਂ ਗੱਲਾਂ ਕਰਦੇ ਸੀ। ਬੱਚੇ ਨੂੰ ਇਸ ਤਰ੍ਹਾਂ ਥੋੜ੍ਹਾ ਜਿਹਾ ਪੁਰਾਣੀਆਂ ਚੰਗੀਆਂ ਉਹਦੀਆਂ ਵਿਸ਼ੇਸ਼ਤਾਵਾਂ ਦੱਸੋ ਅਤੇ ਉਹਨੂੰ ਐਪਰੀਸ਼ੀਏਟ ਕਰੋ, ਅਤੇ ਉਹ ਫਿਰ ਅੱਗੇ ਨੂੰ ਹੋਰ ਕੋਸ਼ਿਸ਼ ਕਰੇਗਾ ਕਿ ਮੈਂ ਹੋਰ ਚੰਗੀਆਂ ਗੱਲਾਂ ਕਰਾਂ ਤਾਂ ਕਿ ਮੇਰੇ ਪੇਰੈਂਟਸ ਮੈਨੂੰ ਐਪਰੀਸ਼ੀਏਟ ਕਰਨ ਔਰ ਮੈਂ ਅੱਛਾ ਬਣ ਕੇ ਦਿਖਾਵਾਂ। ਅਤੇ ਜੇ ਅਸੀਂ ਸਾਰੀਆਂ ਉਹਦੀਆਂ ਬੁਰਾਈਆਂ ਕਰਦੇ ਰਹਾਂਗੇ, ਛੋਟਾ ਸੀ ਤੂੰ ਆਹ ਕਰਦਾ ਸੀ, ਤੂੰ ਇਹ ਕਰਦਾ ਸੀ, ਗਲਤ ਸਾਰੀਆਂ ਗੱਲਾਂ ਜੇ ਅਸੀਂ ਉਹਨੂੰ ਰਿਮਾਇੰਡ ਕਰਾਉਂਦੇ ਹਾਂ ਨਾ, ਤੂੰ ਛੋਟਾ ਸੀ, ਤੂੰ ਤਾਂ ਬੜਾ ਬਦਤਮੀਜ਼ ਸੀ, ਬੜਾ ਮੂਰਖ ਸੀ, ਜਾਂ ਇਹੋ ਜਿਹੀਆਂ ਜਦੋਂ ਡਿਸਕਰੇਜ ਕਰਨ ਵਾਲੀਆਂ ਗੱਲਾਂ ਕਰਦੇ ਹਾਂ, ਅਤੇ ਉਹਦੇ ਨਾਲ ਬੱਚਾ ਬਹੁਤ ਡਿਮੋਰਲਾਈਜ਼ ਹੋ ਜਾਂਦਾ। ਅਤੇ ਉਹਦੀਆਂ ਐਪਰੀਸ਼ੀਏਸ਼ਨ ਵਾਲੀਆਂ ਗੱਲਾਂ ਉਹਨੂੰ ਯਾਦ ਕਰਾਓ, ਚੰਗੀਆਂ ਘਟਨਾਵਾਂ ਯਾਦ ਕਰਾਓ, ਅਤੇ ਉਹਦੇ ਨਾਲ ਬੱਚਾ ਕਾਫ਼ੀ ਉਤਸ਼ਾਹਿਤ ਹੋਏਗਾ, ਖੁਸ਼ ਹੋਏਗਾ। ਭਾਈ ਸਾਹਿਬ ਨੇ ਇੱਕ ਹੋਰ ਬੜੀ ਇੰਪੋਰਟੈਂਟ ਗੱਲ ਕਹੀ ਕਿ ਕਈ ਪੇਰੈਂਟਸ ਬੋਰਿੰਗ ਹੁੰਦੇ ਆ। ਹਾਂ ਐਕਚੁਅਲ ਫੈਕਟ ਹੈ, ਬਿਲਕੁਲ, ਕਿਉਂਕਿ ਕਈ ਲੋਕ ਤੁਸੀਂ ਉਹਨਾਂ ਨੂੰ ਸੁਜੈਸਟ ਕਰੋ, ਕਈ ਪੇਰੈਂਟਸ ਨੂੰ ਜੀ, ਕਿ ਜੀ ਵਾਕ ਤੇ ਚੱਲੀਏ, ਸਵਿਮਿੰਗ ਚੱਲੀਏ, ਮੂਵੀ ਵਾਸਤੇ ਚੱਲੀਏ, ਉਹ ਹਰ ਗੱਲ ਨੂੰ ਨਾ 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 ਹੀ ਹੋਈ ਜਾਏਗੀ। ਤੇ ਕਈ ਪੇਰੈਂਟਸ ਹੈਗੇ ਆ, ਉਹਨਾਂ ਨੇ ਇਹੋ ਜਿਹੀ ਪਲਾਨ ਬਣਾਈ ਹੋਣੀ ਹੈ ਕਿ ਬੱਚੇ ਇੰਨੇ ਇੰਟਰਸਟਿਡ ਕਿ ਹੁਣ ਟ੍ਰਿਪ ਤੇ ਜਾ ਰਹੇ ਆ, ਹੁਣ ਟ੍ਰੈਕਿੰਗ ਵਾਸਤੇ ਜਾ ਰਹੇ ਹੈ, ਹੁਣ ਕੁਛ ਹੋਰ ਨਵਾਂ ਪਲਾਨ ਕੀਤਾ ਹੋਇਆ, ਹੁਣ ਘਰ ਵਿੱਚ ਕੁਝ ਨਵਾਂ ਕ੍ਰੀਏਟਿਵ ਹੋ ਰਿਹਾ ਹੈ। ਸੋ ਕਈ ਪੇਰੈਂਟਸ ਹਰ ਗੱਲ ਨੂੰ ਨਾ, ਸੋ ਆਬਵੀਅਸਲੀ ਜੇ ਪੇਰੈਂਟ ਬੋਰਿੰਗ ਹੈ, ਬਿਕੋਜ਼ ਆਫਟਰ ਅ ਵਾਈਲ ਤੁਸੀਂ ਸਿਰਫ ਗੱਲਾਂ ਨਾਲ ਨਹੀਂ ਕੰਮ ਚੱਲਦਾ, ਕੋਈ ਐਕਸ਼ਨ ਵੀ ਚਾਹੀਦਾ ਹੁੰਦਾ ਬੱਚਿਆਂ ਨੂੰ। ਸੋ ਜੇ ਤੁਸੀਂ ਐਕਸ਼ਨ ਨਹੀਂ ਕ੍ਰੀਏਟ ਕਰੋਗੇ, ਬੱਚਾ ਆਬਵੀਅਸਲੀ ਉਧਰ ਡਾਈਵਰਟ ਹੋਏਗਾ ਜਿੱਥੇ ਐਕਸ਼ਨ ਹੈਗਾ। ਤੁਸੀਂ ਜਿਹੜੀ ਨਾ ਕਰਨ ਵਾਲੀ ਗੱਲ ਕੀਤੀ, ਤੇ ਤਾਂ ਮੈਨੂੰ ਆਪਣਾ ਇੱਕ ਐਗਜ਼ਾਮਪਲ ਯਾਦ ਆਇਆ। ਮੇਰੇ ਫਾਦਰ ਜਿਹੜੇ ਨੇ, ਉਹ ਹਮੇਸ਼ਾ ਉਹਨਾਂ ਨੇ ਮੈਨੂੰ ਬਚਪਨ ਤੋਂ ਇੱਕ ਗੱਲ ਕਹੀ ਹੈ, ਤੇਰੀ ਹਰ ਚੰਗੀ ਚੀਜ਼ ਨੂੰ ਮੈਂ ਹਾਂ ਕਰਾਂਗਾ ਅਤੇ ਤੇਰੀ ਹਰ ਮਾੜੀ ਚੀਜ਼ ਨੂੰ ਮੈਂ ਨਾ ਕਰਾਂਗਾ। ਅਤੇ ਜੇ ਮੈਂ ਪਾਪਾ ਨੂੰ ਕਹਾਂ, ਪਾਪਾ ਚਲੋ ਘੁੰਮ ਕੇ ਆਉਂਦੇ ਹਾਂ, ਪਾਪਾ ਇਜ਼ ਲਾਈਕ ਨਾ,
ਕੁਛ ਵੀ ਗੱਲ ਹੋ ਜਾਏ ਜ਼ਿਆਦਾਤਰ ਸਭ ਫਾਦਰ ਰਹਿੰਦੇ ਹੁੰਦੇ ਆ ਕਿਉਂਕਿ ਜੇ ਉਹਨਾਂ ਦਾ ਜਿਹੜਾ ਪ੍ਰੋਟੈਕਸ਼ਨ ਦਾ ਇੱਕ ਲੇਅਰ ਹੈ ਨਾ ਉਸ ਕੰਫਰਟ ਜ਼ੋਨ ਤੋਂ ਬਾਹਰ ਨਹੀਂ ਆ ਕੇ ਰਾਜ਼ੀ ਕਿਤੇ ਨਾ ਕਿਤੇ ਉਹ ਆਪਣੀ ਵੱਲੋਂ ਪ੍ਰੋਟੈਕਟ ਕਰ ਰਹੇ ਨੇ ਪਰ ਉਹ ਹਰ ਵੇਲੇ ਪ੍ਰੋਟੈਕਟ ਨਹੀਂ ਕਰ ਸਕਦੇ ਉਹਨਾਂ ਨੂੰ ਕਦੇ ਤਾਂ ਹਾਂ ਕਿਉਂਕਿ ਜੇ ਉਹ ਹਮੇਸ਼ਾ ਨਾ ਹੀ ਕਰਨਗੇ ਕਿਤੇ ਨਾ ਕਿਤੇ ਮੇਰੇ ਮਾਇੰਡ 'ਚ ਆਏਗਾ ਇਹਨਾਂ ਨੇ ਤਾਂ ਨਾ ਹੀ ਕਰੀ ਜਾਣੀ ਹੈ ਤਾਂ ਚੰਗਾ ਮੈਂ ਕਿਸੇ ਹੋਰ ਨੂੰ ਹੀ ਲੈ ਕੇ ਚੱਲ ਪਾ ਹੈ ਨਾ ਮੇਰੀ ਜੋ ਵਾਈਫ ਹੈ ਜਿਸ ਤਰ੍ਹਾਂ ਆਪਾਂ ਇਸ ਬਾਰੇ ਚਰਚਾ ਕੀਤੀ ਸਾਨੂੰ ਕਿੰਨਾ ਕੁਛ ਪਤਾ ਲੱਗਿਆ ਕਿ ਆਪਾਂ ਨਵਾਂ ਕਰ ਸਕਦੇ ਹਾਂ ਕਿਸ ਤਰ੍ਹਾਂ ਆਪਾਂ ਆਪਣੇ ਬੱਚਿਆਂ ਨੂੰ ਇੰਟਰਸਟਿਡ ਰੱਖ ਸਕਦੇ ਹਾਂ ਅਤੇ ਐਂਟਰਟੇਨ ਕਰ ਸਕਦੇ ਹਾਂ ਟੀਨੇਜ ਈਅਰਸ ਵਿੱਚ ਅਤੇ ਨਾਲੇ ਅਗਰੈਸ਼ਨ ਨੂੰ ਕਿੱਦਾਂ ਆਪਾਂ ਸਪਰੈਸ ਕਰ ਸਕਦੇ ਹਾਂ ਬੱਚਿਆਂ ਵਿੱਚ ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਲਈ ਆਪਾਂ ਇਸ ਚਰਚਾ ਨੂੰ ਜਾਰੀ ਰੱਖਾਂਗੇ ਓਮ ਸ਼ਾਂਤੀ ਓਮ ਸ਼ਾਂਤੀ ਜਿੱਦਾਂ ਕਿ ਆਪਾਂ ਇਹ ਜਾਣਿਆ ਅੱਜ ਕਿ ਕਿੱਦਾਂ ਜਦੋਂ ਐਂਗਰ ਇਸ਼ੂਜ ਹੁੰਦੇ ਨੇ ਬੱਚਿਆਂ ਵਿੱਚ ਜਾਂ ਅਗਰੈਸ਼ਨ ਡਿਵੈਲਪ ਹੁੰਦਾ ਹੈ ਟੀਨੇਜਰਸ ਵਿੱਚ ਆਪਾਂ ਕਮਿਊਨੀਕੇਟ ਕਰਕੇ ਜਾਂ ਉਹਨਾਂ ਦੇ ਦੋਸਤ ਬਣ ਕੇ ਕਿੱਦਾਂ ਉਸਨੂੰ ਘੱਟ ਕਰ ਸਕਦੇ ਹਾਂ ਅਤੇ ਆਪਣੀ ਲਾਈਫ ਵੀ ਬਹੁਤ ਜ਼ਿਆਦਾ ਬਲਿਸਫੁਲ ਬਣਾ ਸਕਦੇ ਹਾਂ ਉਹਨਾਂ ਦੇ ਨਾਲ ਇਸ ਜੇ ਗੱਲ ਨੂੰ ਆਪਾਂ ਹਮੇਸ਼ਾ ਆਪਣੇ ਦਿਮਾਗ ਵਿੱਚ ਰੱਖੀਏ ਜਾਂ ਕੋਈ ਨਾ ਕੋਈ ਇੱਦਾਂ ਦੀ ਚੀਜ਼ ਕਰਦੇ ਰਹੇ ਜਿਹਦੇ ਨਾਲ ਬੱਚੇ ਇੰਟਰਸਟਿਡ ਰਹਿਣ ਅਤੇ ਪੇਰੈਂਟਸ ਵੀ ਥੋੜ੍ਹਾ ਇੰਟਰਸਟ ਸ਼ੋਅ ਕਰਨ ਆਪਣੇ ਬੱਚਿਆਂ ਵੱਲ ਜਾਂ ਉਹਨਾਂ ਦੀ ਟੀਨ ਏਜੀਅਰਸ ਨੂੰ ਧਿਆਨ ਵਿੱਚ ਰੱਖਦੇ ਹੋਏ ਇੰਟਰਟੇਨਮੈਂਟ ਦੇ ਹੋਰ ਜ਼ਰੀਏ ਲੱਭਣ ਜਾਂ ਉਹਨਾਂ ਦੇ ਨਾਲ ਘੁੰਮਣ ਜਾਣ ਅਤੇ ਚੀਜ਼ਾਂ ਬਹੁਤ ਹੱਦ ਤੱਕ ਸੁਲਝ ਸਕਦੀਆਂ ਨੇ ਅਤੇ ਇਸ ਚਰਚਾ ਨੂੰ ਆਪਾਂ ਅੱਗੇ ਵੀ ਜਾਰੀ ਰੱਖਾਂਗੇ ਇਸ ਗੱਲ ਨੂੰ ਹਮੇਸ਼ਾ ਆਪਣੇ ਦਿਮਾਗ ਵਿੱਚ ਰੱਖਣਾ ਅਤੇ ਸਾਰੇ ਪੇਰੈਂਟਸ ਅਤੇ ਟੀਨੇਜਰਸ ਨੂੰ ਇਹੀ ਇੱਕ ਸਾਡਾ ਮੈਸੇਜ ਹੈ ਕਿ ਤੁਸੀਂ ਹਲੀਮੀ ਨਾਲ ਪੇਸ਼ੈਂਸ ਨਾਲ ਗੱਲ ਕਰੋ ਅਤੇ ਆਪਣੀ ਪ੍ਰੋਬਲਮ ਜ਼ਰੂਰ ਸੋਲਵ ਕਰੋ ਉਹ ਹੋਣਗੀਆਂ ਹੀ ਹੋਣਗੀਆਂ ਆਪਾਂ ਅੱਗੇ ਵੀ ਗੱਲ ਕਰਦੇ ਰਵਾਂਗੇ ਇਸ ਬਾਰੇ ਤਦ ਲਈ ਓਮ ਸ਼ਾਂਤੀ ਆਪਣੇ ਸੁਝਾਅ ਦੇਣ ਤੇ ਵਧੇਰੇ ਜਾਣਕਾਰੀ ਲਈ ਤੁਸੀਂ ਸੰਪਰਕ ਕਰ ਸਕਦੇ ਹੋ ਗੋਲਡੀਵੁੱਡ ਸਟੂਡੀਓ ਸ਼ਾਂਤੀਵਨ ਮੋਬਾਈਲ ਨੰਬਰ 80994994 ਈਮੇਲ punjabi.gws@gmail.com